आज न्यूज़ वाला रेडियो सुन रहे सारे दर्शकों नूं परमजीत भकने वालों प्यार भरी सत श्री अकाल। ते दोस्तों पंजाब दी सुपरफास्ट खबरां जिहड़ियां लैके मैं पहुंच चुके हैं साडे रेडियो स्टेशन दे उपर, ते तुसी हुणे सारा प्रोग्राम सुन रहे हो यूट्यूब दे माध्यम राहीं, ते तुहाडा बहुत बहुत धन्यवाद करते हैं जी। सारे जिन्हें साडे दोस्त लिसनर जिन्हें भी साडे दर्शक साडे इस यूट्यूब चैनल दे नाल जुड़े हुए ने, साडे शो नूं सुणदे ने देखदे ने, थोड़ा बहुत बहुत धन्यवाद करते हैं। साडे चैनल नूं सबसक्राइब जरूर करिया करो। ते अज दी वड्डी खबर दे उपर झात पाउंदे हां जी, सुखबीर सिंह बादल दी गल करिए तां उन्होंने कुहाड़ साहब नूं जिहड़ा कि बना दिता जी डिप्टी बना दिता, ते डिप्टी लीडर बनाउण दा ऐलान उन्होंने कर दिता जी। इस दे उपर आपां अज्ज इक वड्डी चर्चा करांगे। ते साडे नाल इक पासे जिहड़े कि वरिष्ठ पत्रकार दी गल करिए इकबाल सिंह बेदी साहब साडे नाल रहणगे, दूजे पासे लाडा जी भी साडे नाल ने, तीजे पासे परमजीत ਭਕਨਾ ਸਾਹਿਬ ਵੀ ਸਾਡੇ ਨਾਲ ਰਹਿਣਗੇ, ਅਤੇ ਉਹਨਾਂ ਦੇ ਨਾਲ ਵੱਖ ਵੱਖ ਰਾਏ ਉਹਨਾਂ ਤੋਂ ਲਿੱਤੀ ਜਾਊਗੀ। ਸੋ ਸਭ ਤੋਂ ਪਹਿਲਾਂ ਬੇਦੀ ਸਾਹਿਬ ਗੱਲ ਕਰੀਏ, ਸੁਖਬੀਰ ਸਿੰਘ ਕੁਹਾੜ ਨੇ ਬਣਾਇਆ ਜੀ ਡਿਪਟੀ ਲੀਡਰ ਬਣਾ ਦਿੱਤਾ ਜੀ ਕੁਹਾੜ ਸਾਹਿਬ ਨੂੰ, ਇਸ ਦੇ ਉੱਪਰ ਤੁਹਾਡਾ ਕੀ ਕਹਿਣਾ? ਬਾਏਗੌੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਜੇਕਰ ਗੱਲ ਕਰੀਏ, ਪਾਰਟੀ ਦੇ ਸੀਨੀਅਰ ਆਗੂ ਨੇ ਸਾਬਕਾ ਮੰਤਰੀ ਜਥੇਦਾਰ ਅਜੀਤ ਸਿੰਘ ਕੁਹਾੜ, ਬਾਏਗੌੜ ਪਹਿਲਾਂ ਟਰਾਂਸਪੋਰਟ ਮੰਤਰੀ ਹੁੰਦੇ ਸੀ, ਇਹ ਵਿਧਾਨ ਸਭਾ ਦੇ ਵਿੱਚ ਪਾਰਟੀ ਦਾ ਡਿਪਟੀ ਲੀਡਰ ਬਣਾਉਣ ਦਾ ਜਿਹੜਾ ਕਿ ਇਹਨਾਂ ਨੇ ਐਲਾਨ ਕਰ ਦਿੱਤਾ, ਅਤੇ ਇਹ ਵੱਡਾ ਐਲਾਨ ਹੈਗਾ ਵੀਰ ਜੀ। ਇਹ ਵੱਡੇ ਐਲਾਨ ਦੇ ਨਾਲ ਇਹ ਕਹਿ ਸਕਦੇ ਹਾਂ ਕਿ ਇੱਕ ਵਾਰ ਫਿਰ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਐਕਟਿਵ ਹੋ ਗਏ ਨੇ, ਆਪਣੀ ਪਾਰਟੀ ਦੇ ਵਾਸਤੇ ਆਪਣਾ ਜਿਹੜਾ ਕੰਮ ਕਾਰ ਹੈ ਉਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਅਤੇ ਕਾਕਾ ਜੀ ਗੱਲ ਇਹ ਬੇਦੀ ਸਾਹਿਬ ਇਹ ਵੀ ਆ, ਬਾਕੀ ਪਾਰਟੀ ਦੇ ਜਿਹੜੇ ਸਕੱਤਰ ਆ ਸਾਡੇ ਬੁਲਾਰੇ ਦਲਜੀਤ ਸਿੰਘ ਚੀਮਾ ਸਾਹਿਬ ਜਿਹੜੇ ਸਿੱਖਿਆ ਮੰਤਰੀ ਰਹੇ ਆ, ਉਹਨਾਂ ਨੇ ਇਹ ਗੱਲ ਦੱਸੀ ਆ ਵੀ ਜਥੇਦਾਰ ਅਜੀਤ ਸਿੰਘ ਕੁਹਾੜ ਪਾਰਟੀ ਦੇ ਸੀਨੀਅਰ ਜਿਹੜੇ ਕਿ ਵਿਧਾਨਕਾਰ ਆ ਉਹ ਵਿਧਾਨਕਾਰ ਨੇ, ਅਤੇ ਉਹ ਲਗਾਤਾਰ ਪੰਜਵੀਂ ਵਾਰ ਜਿੱਤ ਕੇ ਫਿਰ ਵਿਧਾਨ ਸਭਾ ਦੇ ਵਿੱਚ ਪਹੁੰਚੇ ਆ, ਅਤੇ ਉਹ ਪਿਛਲੇ ਲੰਬੇ ਸਮੇਂ ਤੋਂ ਇਹ ਕਹਿ ਸਕਦੇ ਆ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਵਜੋਂ ਰਹੇ ਆ, ਅਤੇ ਸ਼ਲਾਘਾਯੋਗ ਜਿਹੜੀਆਂ ਕਿ ਸੇਵਾਵਾਂ ਨਿਭਾਉਂਦੇ ਰਹੇ। ਮਤਲਬ ਇਹ ਕਹਿ ਸਕਦੇ ਹਾਂ ਜੀ ਇਹਨਾਂ ਦੀਆਂ ਜਿਹੜੀਆਂ ਵੱਡੀਆਂ ਅਚੀਵਮੈਂਟ ਸੀ ਉਹਨਾਂ ਨੂੰ ਦੇਖਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਇਹ ਵੱਡਾ ਫੈਸਲਾ ਲਿੱਤਾ, ਅਤੇ ਉਹਨਾਂ ਨੇ ਕਿਹਾ ਕਿ ਡਿਪਟੀ ਲੀਡਰ ਬਣਾਇਆ ਜਾਣਾ ਚਾਹੀਦਾ ਅਜੀਤ ਸਿੰਘ ਕੁਹਾੜ ਨੂੰ, ਅਤੇ ਉਹਨਾਂ ਦੀਆਂ ਜਿਹੜੀਆਂ ਉਪਲਬਧੀਆਂ ਉਹ ਬਹੁਤ ਚੰਗੀਆਂ ਕੀਤੀਆਂ ਹੋਈਆਂ। ਆਹੋ ਇਹੀ ਕਹਿ ਸਕਦੇ ਹਾਂ ਪੁੱਤ, ਹੁਣ ਇਹ ਜਿਹੜੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਗੱਲ ਦੱਸੀ ਆ ਉਹਦੇ ਹਿਸਾਬ ਨਾਲ ਤਾਂ ਪੁੱਤ ਫਿਰ ਇਹੀ ਗੱਲ ਹੈ। ਬਾਕੀ ਵੀਰ ਜੀ ਗੱਲ ਇਹ ਵੀ ਹੈਗੀ ਹੈ ਬਈ ਇਹਦੇ ਨਾਲ ਨਾਲ ਪਾਰਟੀ ਦੀ ਜਿਹੜੀ ਕੋਰ ਕਮੇਟੀ ਹੈਗੀ ਆ ਸੀਨੀਅਰ ਮੈਂਬਰ ਹਨ, ਉਹਨਾਂ ਨੇ ਦੱਸਣ ਯੋਗ ਹੈ ਕਿ ਤੋਂ ਪਹਿਲਾਂ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਲੀਡਰ ਚੁਣਿਆ ਸੀ ਉਹਨਾਂ ਨੇ, ਅਤੇ ਹੁਣ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਦੀ ਸਿਹਤ ਥੋੜ੍ਹੀ ਠੀਕ ਨਹੀਂ ਰਹਿੰਦੀ ਹੈਗੀ, ਇਸ ਕਰਕੇ ਵੀਰ ਜੀ ਇਹ ਵੱਡਾ ਫੈਸਲਾ ਲਿਆ। ਮਤਲਬ ਵੀਰ ਜੀ ਜੋ ਕਹਿ ਲਿਓ ਬਈ ਈਬੋ ਮਤਲਬ ਸੁਖਬੀਰ ਸਿੰਘ ਬਾਦਲ ਦਾ ਅਹੁਦਾ ਵੱਧ ਗਿਆ, ਆਰ ਪੀ ਜੀ ਜੋ ਜਿਹੜਾ ਪਹਿਲਾਂ ਮਤਲਬ ਕੰਮ ਤਾਂ ਈਬ ਪਹਿਲੇ ਤਾਂ ਕਾਫੀ ਬਾਦਲ ਹੋ ਗਏ, ਈਬ ਕਹਿ ਲਿਓ ਵੀ ਕੁਹਾੜ ਸਾਹਿਬ ਪਹਿਲਾਂ ਟਰਾਂਸਪੋਰਟ ਮੰਤਰੀ ਹੋਏ ਕਰਦੇ ਤੇ ਈਬ ਡਿਪਟੀ ਲੀਡਰ ਬਣ ਗਏ। ਹਾਂ ਬਿਲਕੁਲ ਲਾਡਾ ਜੀ ਬਿਲਕੁਲ ਸਹੀ ਗੱਲ ਆ ਜੀ, ਤੁਸੀਂ ਵੀ ਰਹਿ ਗਏ ਇਸ ਵਿੱਚ ਬੋਲਣ ਤੋਂ, ਅਤੇ ਤੁਸੀਂ ਵੀ ਜ਼ਰੂਰ ਆਪਣੀ ਇੱਕ ਦਿਲ ਦੀ ਗੱਲ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਹੈ। ਦੋਸਤੋ ਤੁਸੀਂ ਸੁਣ ਰਹੇ ਹੋ ਰੇਡੀਓ ਆਜ ਨਿਊਜ਼ ਵਾਲਾ, ਅਤੇ ਆਜ ਨਿਊਜ਼ ਵਾਲਾ ਦੇ ਉੱਪਰ ਪਰਮਜੀਤ ਭਕਨਾ, ਅਤੇ ਇਹਦੇ ਨਾਲ ਨਾਲ ਗੱਲ ਕਰੀਏ ਭਕਨੇ ਦੇ ਨਾਲ ਸਾਡੇ ਬੇਦੀ ਸਾਹਿਬ ਦੇ ਨਾਲ ਗੱਲ ਕਰੀਏ, ਲਾਡਾ ਜੀ ਸਾਰੇ ਆਪਣੀ ਦਿਲ ਦੀਆਂ ਗੱਲਾਂ ਇਸ ਮੰਚ ਦੇ ਉੱਪਰ ਬੈਠ ਕੇ ਸਾਂਝੀਆਂ ਕਰਦੇ ਨੇ। ਸੋ ਸੁਖਬੀਰ ਸਿੰਘ ਬਾਦਲ ਨੇ ਕੁਹਾੜ ਨੂੰ ਬਣਾਇਆ ਜੀ ਡਿਪਟੀ ਲੀਡਰ, ਅਤੇ ਇਹ ਇੱਕ ਵੱਡੀ ਖਬਰ ਹੈ ਜਿਸ ਦੇ ਉੱਪਰ ਪਹਿਲੀ ਨਜ਼ਰ ਜਿਹੜੀ ਕਿ ਆਪਾਂ ਬਣਾ ਕੇ ਰੱਖਾਂਗੇ, ਅਤੇ ਹੋਰ ਜਿਹੜੀਆਂ ਗੱਲਾਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ, ਅਤੇ ਇਹਨਾਂ ਸਾਰੇ ਪ੍ਰੋਗਰਾਮ ਤੋਂ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹ ਕਾਕੇ ਮੇਰੀ ਇੱਕ ਗੱਲ ਹੋਰ ਵੀ ਸੁਣ ਲਾ ਵੀ ਸੁਖਬੀਰ ਸਿੰਘ ਬਾਦਲ ਨੇ ਐਤਕੀ ਜਿਹੜੇ ਹੋਰ ਵੱਡੇ ਜਿਹੜੇ ਫੈਸਲੇ ਆ ਉਹ ਵੀ ਕਰਨੇ, ਉਹਨਾਂ ਦੇ ਉੱਪਰ ਵੀ ਆਪਾਂ ਚਰਚਾ ਇਹ ਪ੍ਰੋਗਰਾਮ 'ਚ ਕਰਨੀ। ਹਾਂਜੀ ਹਾਂਜੀ ਬਿਲਕੁਲ ਭਕਨਾ ਜੀ, ਇਸ ਦੇ ਉੱਪਰ ਵੀ ਜ਼ਰੂਰ ਚਰਚਾ ਰਹੂਗੀ। ਸੋ ਇਹ ਚਰਚਾਵਾਂ ਇਸੇ ਤਰ੍ਹਾਂ ਹੀ ਆਪਾਂ ਇਸ ਰੇਡੀਓ ਦੇ ਮਾਧਿਅਮ ਦੇ ਰਾਹੀਂ ਕਰਦੇ ਰਹਾਂਗੇ, ਲੋਕਾਂ ਤੱਕ ਆਪਣੀ ਦਿਲ ਦੀ ਗੱਲ ਪਹੁੰਚਾਉਂਦੇ ਰਹਾਂਗੇ, ਅਤੇ ਯੂਟਿਊਬ ਦੇ ਰਾਹੀਂ ਲੋਕ ਸਾਡੀ ਇਸ ਪ੍ਰੋਗਰਾਮ ਨੂੰ ਸਾਡੀ ਇਸ ਪ੍ਰੋਗਰਾਮਸ ਨੂੰ ਬਹੁਤ ਪਿਆਰ ਦਿੰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਜੀ। ਅਤੇ ਅਗਲਾ ਸ਼ੋਅ ਅਤੇ ਅਗਲਾ ਰੇਡੀਓ ਪ੍ਰੋਗਰਾਮ ਸੁਣਨ ਵਾਸਤੇ ਤੁਸੀਂ ਦੇਖਦੇ ਰਹੋ ਅਤੇ ਸੁਣਦੇ ਰਹੋ ਆਜ ਨਿਊਜ਼ ਵਾਲਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।